अस्सलाम वालेकुम। अस्सलाम वालेकुम। अस्सलाम वालेकुम। कैसे हैं आप? सब ठीक है? आप सब खैरियत से होंगे? अल्लाह आपको खुश रखे, हमेशा दुआ रखे, हमारे सारे दुख तकलीफ में दुआ दे। तो इससे पहले दोबारा अज का ब्लॉग शुरू करते हैं। अज के ब्लॉग में कुछ इस तरह जी कि अज अं बना रहे हैं जो हम तो सर्दियाँ शुरू होंगे मूंगरे मूंगे ज़्यादा पसंद है ना, मिक्स सब्जी बनाई मूंगरे मतलब गाजरा आलू, लेकिन इस दफा असं नहीं बनाई। तो अज मूंगरे सोने आए थे, मैं क्या चलो ज़्यादा मूंगरे लैके जानी हैं, लैके आई हूँ छोटे छोटे बहुत किचन बिच। मैं क्या इन्हें ना लगाया बच्चों, मैं क्या तुम ना लगो तो ताकि मैं फटाफट इन्हों कट कर लवा, तैयार करके सब्जी रख लवा। तो जिम्मे फिर गैस आएगा शाम में, फिर उस तरह बना लेंगे। तो अज तो वैसे मेरे छुट्टी सी, अज काम तो नहीं गया, जिते जाते जिते बाजार लगता। तो दो हफ्ते दो छुट्टियां कर देना, तीन छुट्टियां कर देता, तीन छुट्टियां हाँ तो तीन छुट्टियां कर लेता वा। तो तीन छुट्टियां इदा होंगे वा कि फिर वही जो तीन छुट्टियां करता वा भी घर वेला रहा, घर के काम काज होंगे रहते हैं। तीन छुट्टियां इस तरह होंगे वा कि बहुत दूर बाजार लगते हैं, फिर उत्थे जाता नहीं है। ठीक है ना, तो मैं खुद भी नहीं जाऊँगी, मैं चला गया। अदरक सीगा सब्ज मिर्चा वगैरह बनाओ नोट लेने फटाफट इन्हों तैयार कर लेना। अच्छा जी, मेन गल है जी लसन की कुची, इन्ना वधिया ना इन्ना मज़ेदार लसन है ना। मेरा प्रोग्राम तो ये मैं ना जरा लसन कुछ ये पाव मूंगरे कुछ जो हरा थूम आ मैं साग गर्म करा। ठीक है ना, तो ये बड़ा वधिया साग साग गर्म होंगे वा। तो जरा वा ये धनिया, यदा मेरा इरादा वा कि बना दवा बच्चों पेस्ट, क्यों मैं जाना शादी पर, मेरी तैयारियां शुरू आ तकरीबन शादी दिन, तो मैं शादी पर जाना। मेरा इरादा वा मेरे बच्चे परेशान ना हो, बच्चे जाते स्कूल। तो मेरा इरादा वा कि मैं सब्जियां जड़िया एक दो मतलब साग भी गर्म करके रख देवा, थोड़ी जी चटनी बना के रख देव, ताकि मगर कोई चीज़ भी नहीं होंगी रोटी खाने वास्ते। बच्चे दही लैके दही के दही का रायता बना के आराम रोटी तो खा सकते हैं ना। तो इस करके मैं क्या भी ये बेगौरी नहीं करनी, मैं कोशिश कर रही हूँ कि मैं ये डेली भी चटनी ना बना के रख जाऊँगी, तो बच्चों के खाने का जरूर इंतजाम करके जाऊँगी इन शाला अल्लाह ने चाहेगा। पसंद रहा यानी मुहम्मद जुलकरनैन सारे बच्चे खेल रहे हैं, तो नाल मेरे कौन कौन जाएगा? तो दो बच्चे मेरे नाल जाएंगे तकरीबन छोटे, दो बच्चे जोड़े छोटे, बाकी बच्चे घर रहेंगे। जो मतलब कि ब्लॉग होएगा शादी का, तो मैं शायद ना ही बना सकता। तो शादी जी साढ़े गाँव च शादी है, तो जी बेटे क्यों शॉर्ट आ रहे हो? आओ इधर चलो शाम बुलाओ, इधर क्या हुआ मेरे बेटे को? पता नहीं। कुछ तरफ देखो, कुछ तरफ देखो, ये देखो जी तेरा मोहम्मद बेटे की बहुत सटना पाती है, बच्चे सुते होंगे सुबह सुबह आ जाता वा आन के। कल तो इन्होंने नाल आके मेरे गांदा रहा, इन्होंने नहीं उठे, मुझे आराम ना लम्मा पै गया, सो गया उन्होंने। सब्जी बनाई, सब्जी बना के घर सारे काम किए, फिर अभी बना के खाना बनाना स्टार्ट किया। सब्जी खाने के लिए अभी बना रहे हैं, मैं दसिया अपनी अपने भैन भाइयों ने स्पैशल रेसिपी जी बन रही है आलू मूंगरे मेरी फेवरेट डिश। अच्छा ये टमाटर चा टमाटर पाया, तो सब्ज साबत लसन पाया, कुटिया लसन अदरक सब्ज मेरे और प्याज टमाटर। ठीक है ना, हर मतलब जो जो ग्रीन मसाले थे सारे मैं ऐड कर दिए और मेरे पाउडर मसाले भी ऐड कर दी, तो अच्छे तरीके में पक्का लेने पा के फिर आप भी खावे अपने बच्चों भी खिलावे। इधर भी इस छापर च पा के चुक लिया सके मूंगरे भी और सब्ज मिर्चा भी और लिमू भी, लिमू ने एंड च पाया। अच्छा जी माशाल्लाह आलू मूंगरे ऐड कर दिए लै चले किसी दिखा नहीं चली सके सब्जी लैक डाली आलू मूंगरे ऐड करते हैं सारे अच्छे तरीके भुन लें सालों में।
ਮੇਰੀ ਗੱਲ ਥੋੜੀ ਦੇਰ ਪੱਕਣ ਦਿੰਦੇ ਹਾਂ। ਫਿਰ ਇਹਦੇ ਵਾਸਤੇ ਦਹੀਂ ਵੀ ਆ ਥੋੜ੍ਹਾ ਜਿੰਨਾ ਪਿਆ ਦਹੀਂ ਵੀ ਇਹਦੇ ਵਿੱਚ ਐਡ ਕਰਦੇ ਹਾਂ ਤਾਂ ਕਿ ਦਹੀਂ ਪਾਉਣ ਨਾਲ ਟੇਸਟ ਬਹੁਤ ਅੱਛਾ ਨਿਕਲ ਆਉਂਦਾ ਵਾ। ਦਹੀਂ ਨਾਲ ਵੀ ਉਸਨੂੰ ਐਡ ਕਰ ਦਿੰਦੀ ਹਾਂ। ਅੱਛਾ ਜੀ ਦਹੀਂ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਵਾ ਉੱਪਰ ਜਿੰਨੇ ਢੱਕਣ ਉਹਦੇ ਲਾ ਦੇ। ਮੈਂ ਫਟਾਫਟ ਲੀਮੂ ਕੱਟ ਲਵਾਂ ਤਾਂ ਕਿ ਲੀਮੂ ਕੱਟ ਕੇ ਲੀਮੂ ਵਿੱਚ ਐਡ ਕਰ ਦਿੰਦੀ। ਅੱਛਾ ਜੀ ਬਰੀਕ ਬਰੀਕ ਲੀਮੂ ਵੀ ਕੱਟ ਲਿਆ ਔਰ ਇਹਦੇ ਵਿੱਚ ਲੈਮਨ ਕੱਟ ਕੇ ਐਡ ਕਰ ਦਿੱਤਾ ਤਾਂ ਕਿ ਇਹਨੂੰ ਅੱਛੇ ਤਰੀਕੇ ਨਾਲ ਪੋਚ ਜਾਵੇ ਪੱਕ ਜਾਵੇ। ਤਾਂ ਦਹੀਂ ਵਿੱਚ ਪਾਤਾ ਇਹ ਵੀ ਪਾਤਾ ਔਰ ਬੜੇ ਮਜ਼ੇ ਦਾ ਸਾਲਨ ਤਿਆਰ ਹੁੰਦਾ ਵਾ। ਬੜੀ ਅੱਛੀ ਰੈਸਪੀ ਬਣਦੀ ਜਦੋਂ ਇਹਦੇ ਵਿੱਚ ਚਾਰ ਟਮਾਟਰ ਪਾਏ ਆ ਅਤੇ ਥੋੜ੍ਹਾ ਜਿੰਨਾ ਵਿੱਚ ਇਹਦੇ ਪਾਇਆ ਦਹੀਂ ਔਰ ਉਸ ਤੋਂ ਬਾਅਦ ਵਿੱਚ ਅਸੀਂ ਇਹਦੇ ਵਿੱਚ ਜੀ ਇੱਕ ਲੀਂਬੂ ਐਡ ਕਰਤਾ ਮਾਸ਼ਾਅੱਲਾ ਅੱਲਾ ਦਾ ਚਾਹੇ ਅੱਲਾ ਤਾਲਾ ਖਾਣਾ ਅਸੀਂ ਕਰੇ। ਬੱਚਿਆਂ ਦਾ ਬਹੁਤ ਮਜ਼ੇ ਦਾ ਸਾਲਨ ਹੋਇਆ। ਬੱਚੇ ਆਲੂ ਮੂੰਗਰੇ ਬਹੁਤ ਪਸੰਦ ਕਰ ਰਹੇ ਹੋਵਾਂ ਤੇਰੇ ਹੱਥ ਆਲੂ ਮੂੰਗਰੇ ਅੱਛੇ ਹੁੰਦੇ ਖਾਣ ਲੈਂਦੇ ਲੇਕਿਨ ਤਰੀਕ ਨਹੀਂ ਆਪਣੀ ਕਰ ਰਹੇ ਲੇਕਿਨ ਫਿਰ ਵੀ ਆਲੂ ਮੂੰਗਰੇ ਮਜ਼ੇ ਦੇ ਬਣਦੇ ਇਹਨਾਂ ਨੂੰ ਅੱਛੇ ਤਰੀਕੇ ਨਾਲ ਮੈਂ ਬਣਾਈ ਕਰ ਲੈਂਦੀ ਹਾਂ ਤਾਂ ਅੱਛੇ ਤਰੀਕੇ ਨਾਲ ਪੁੱਜ ਜਾਣ ਅਤੇ ਫਿਰ ਸਾਲਨ ਤਿਆਰ ਹੋਵੇ। ਇਹ ਦੇਖੋ ਜੀ ਜ਼ੁਲਕਰਨੈਨ ਕੀ ਖਾ ਰਿਹਾ ਵਾ ਪਾਪੜ ਖਾ ਰਿਹਾ ਵਾ ਆਪਣੀ ਆਂਟੀ ਦੀ ਦੁਕਾਨ 'ਚੋਂ ਲੈ ਕੇ ਪਾਪੜ ਖਾ ਰਿਹਾ ਵਾ ਜੋ ਪੈਸੇ ਰੱਖ ਦਿੱਤੇ ਨੇ ਅਤੇ ਪਾਪੜ ਚੱਕ ਲਏ ਨੇ। ਅਸੀਂ ਇਸ ਤਰ੍ਹਾਂ ਕਰੀ ਦੀ ਕਿ ਪੈਸੇ ਰੱਖ ਲਈ ਦੇ ਵਿੱਚ ਅਤੇ ਪੈਸੇ ਰੱਖ ਕੇ ਅਤੇ ਚੀਜ਼ ਲੈ ਲਈ ਦੀ। ਇਹ ਦੇਖੋ ਜੀ ਮਾਸ਼ਾਅੱਲਾ ਖਾ ਰਿਹਾ ਵਾ। ਆ ਕੰਬਲੀ ਬੇਟੇ ਤੈਅ ਕਰੋ ਉੱਧਰ ਲੈ ਕੇ ਜਾਣਾ ਓਕੇ ਮਾਸ਼ਾਅੱਲਾ ਜੀ ਭੁੱਲ ਲੈਂਦੇ ਹਾਂ ਅੱਜ ਬਿਲਕੁਲ ਸਿਲੰਡਰ ਫਿਰ ਗੈਸ ਮੱਠਾ ਮੱਠਾ ਚੱਲ ਰਿਹਾ ਵਾ ਅਤੇ ਲੱਗਦਾ ਫਿਰ ਮਸਾਏ ਕੋਈ ਚੀਜ਼ ਉੱਤੇ ਬਣਾ ਰਹੇ ਨੇ। ਚਲੋ ਖੈਰ ਸਾਲਨ ਬਿਲਕੁਲ ਰੈਡੀ ਆ ਸਿਰਫ ਹੁਣ ਇਹਨੂੰ ਭੁਨਾਈ ਦੀ ਜ਼ਰੂਰਤ ਵਾ। ਇਹਨੂੰ ਭੁਨਾਈ ਕਰਨੀ ਹੈ ਜੀ ਤਾਂ ਕਿ ਜਿਵੇਂ ਗੈਸ ਥੋੜ੍ਹਾ ਜਿਹਾ ਤੇਜ਼ ਹੋ ਜਾਵੇ ਅਤੇ ਭੁਨਾਈ ਕਰ ਲਈਏ। ਗੈਸ ਆ ਤਾਂ ਰਿਹਾ ਲੇਕਿਨ ਉਵੇਂ ਨਹੀਂ ਆ ਰਿਹਾ ਜਿਵੇਂ ਪਹਿਲਾਂ ਯਾਨੀ ਕਿ ਜਿਵੇਂ ਆਉਣਾ ਚਾਹੀਦਾ ਵਾ। ਰੋਟੀਆਂ ਵੀ ਪਕਾਈਆਂ ਬੜੀ ਮੁਸ਼ਕਿਲ ਨਾਲ ਰੋ ਰੋ ਕੇ ਰੋਟੀਆਂ ਬਣਾਈਆਂ। ਸਭ ਤੋਂ ਪਹਿਲੇ ਅਸੀਂ ਰੋਟੀ ਤਿਆਰ ਕੀਤੀ ਸੀ ਔਰ ਅਸੀਂ ਕਿਹਾ ਵੀ ਗੈਸ ਬਹੁਤ ਕੰਮ ਆ ਅਤੇ ਉਸ ਤੋਂ ਬਾਅਦ ਵਿੱਚ ਅਸੀਂ ਸਾਲਨ ਉੱਪਰ ਰੱਖਿਆ। ਰੋਟੀ ਮੇਰੀ ਮਾਸ਼ਾਅੱਲਾ ਤਿਆਰ ਹੋ ਗਈ ਰੈਡੀ ਹੋ ਗਈ ਆ। ਰੋਟੀ ਬਣਾ ਕੇ ਲਪੇੜ ਦਿੱਤੀ ਸੀ ਅਸੀਂ ਕਿਹਾ ਚਲੋ ਰੋਟੀ ਪੱਕੀ ਹੋਊਗੀ ਸਾਲਨ ਦੇਰ ਫਿਰ ਨਾ ਥੋੜ੍ਹੀ ਅੱਗ 'ਤੇ ਪੱਕ ਜੂ ਤਾਂ ਖੈਰ ਆ ਫਿਰ ਰੋਟੀ ਥੋੜ੍ਹੀ ਅੱਗ 'ਤੇ ਬਿਲਕੁਲ ਨਹੀਂ ਪੱਕਦੀ। ਅਤੇ ਇਹ ਜੀ ਰੋਟੀਆਂ ਰੱਖੀਆਂ ਨੇ ਇਹ ਦੇਖੋ ਬੜੀ ਮੁਸ਼ਕਿਲ ਨਾਲ ਜਾਣੀ ਕਿ ਰੋਟੀ ਪੂਰੀ ਕੀਤੀ। ਚਲੋ ਖੈਰ ਜੀ ਅੱਲਾ ਖੈਰ ਕਰੇ ਅੱਲਾ ਖਾਣੇ ਨਸੀਬ ਕਰੇ। ਅੱਛਾ ਜੀ ਮਾਸ਼ਾਅੱਲਾ ਸਾਲਨ ਦਾ ਸੱਚੇ ਤਰੀਕੇ ਨਾਲ ਭੁੰਨ ਲਿਆ ਹੁਣ ਇਹਦੇ ਉੱਪਰ ਜਿੰਨੇ ਵੀ ਢੱਕਣ ਮਾਰ ਰਹੇ ਹਾਂ। ਫਿਰ ਚੁੱਲ੍ਹਾ ਕਰਦੇ ਬੰਦ ਅਤੇ ਜਾਂਦੇ ਹਾਂ ਘਰ ਲੈ ਕੇ ਜਾਂਦੇ ਹਾਂ ਤਾਂ ਕਿ ਬੱਚੇ ਸਾਡੇ ਖਾਣਾ ਖਾਣ। ਉਹਦੇ ਆਟਾ ਵਿੱਚ ਅਸੀਂ ਥੋੜ੍ਹਾ ਜਿਹਾ ਆਟਾ ਬਚ ਗਿਆ ਵਾ ਅਤੇ ਇਹਦੇ ਵਿੱਚ ਗੁੰਨ ਕੇ ਅਸੀਂ ਘਰੋਂ ਚੁੱਕ ਲਿਆਂਦਾ ਸੀ ਆਟਾ ਨਾ ਆਟਾ ਬਚ ਗਿਆ ਇਹਨੂੰ ਵਾਪਸੀ ਨਾਲ ਲੈ ਜਾਵਾਂਗੇ ਤਾਂ ਕਿ ਸੁਬਹ ਫਿਰ ਉੱਥੇ ਘਰ ਹੀ ਮੈਂ ਨਾਸ਼ਤਾ ਬਣਾਉਂਦੀ ਹੁੰਦੀ ਹਾਂ ਅਤੇ ਉੱਥੇ ਨਾਸ਼ਤਾ ਬਣਾ ਲਾਂਗੇ। ਅੱਛਾ ਆਪਾਂ ਚੱਕ ਬੈਠੇ ਜਲਦੀ ਕਰੋ ਤਾਂ ਚੱਲੀਏ ਮਿੰਟ ਸਕਿੰਟ ਲਾਓ। ਚਲੋ ਜੀ ਸਾਡੀ ਰੋਟੀ ਵੀ ਤਿਆਰ ਅਤੇ ਸਾਡਾ ਮਾਸ਼ਾਅੱਲਾ ਜਿਹੜਾ ਸੀਗਾ ਵੀ ਸਾਲਨ ਵੀ ਤਿਆਰ ਹੋ ਗਿਆ ਅਤੇ ਹੁਣ ਅਸੀਂ ਚੱਲਦੇ ਹਾਂ ਉੱਧਰ ਉੱਧਰ ਜਾ ਕੇ ਬੱਚਿਆਂ ਨੂੰ ਬਿਠਾ ਕੇ ਅਤੇ ਖਾਣਾ ਖਿਲਾਉਂਦੇ ਹਾਂ ਤਾਂ ਕਿ ਬੱਚੇ ਵੇਟ ਕਰ ਰਹੇ ਨੇ। ਮਾਸ਼ਾਅੱਲਾ ਰੋਟੀ ਬਣਾ ਕੇ ਛੱਪ 'ਚ ਪਾ ਲਈ ਨਾਲ ਹੀ ਆਟਾ ਬੱਚਾ ਵਿੱਚ ਪਾ ਦਿੰਦੇ ਹਾਂ। ਚੱਲ ਨਹੀਂ ਤਾਂ ਬਾਅਦ ਮੈਂ ਉਠਾ ਲੈਂਦੀ ਹੈ। ਅੱਛਾ ਜੀ ਇੱਧਰ ਲੱਗਾ ਤਬਸਮ ਚੱਕਣ ਹਾਂਡੀ ਹਾਂਡੀ ਚੱਕਦੇ ਹਾਂ। ਚਲੋ ਜੀ ਇੱਦਾਂ ਲੈ ਕੇ ਜਾਵਾਂਗੇ ਤਾਲਾ ਲਗਾ ਤਾ ਅਤੇ ਹੁਣ ਅਸੀਂ ਜਾ ਰਹੇ ਹਾਂ ਖਾਣਾ ਲੈ ਕੇ। ਦੇਖੋ ਮਾਸ਼ਾਅੱਲਾ ਨਹੀਂ ਤਾਂ ਬਾਅਦ ਮੈਂ ਮਾਸਕ ਲਗਾਇਆ ਖਾਣਾ ਲੈ ਕੇ ਜਾ ਰਹੇ ਹਾਂ ਸਿਰਫ ਗੈਸ ਦੀ ਵਜ੍ਹਾ ਹੀ ਦੇਖੋ ਜੀ ਉਤਰ ਗਈ। ਜਾ ਰਹੇ ਸੀ ਸ਼ਰਾਰਤਾਂ ਕਰਦੇ ਹੱਸਦੇ ਜਾ ਰਹੇ ਸੀ ਚਲੇ ਗਏ ਬੱਚੇ ਤਬਸਮ ਉਹ ਨਹੀਂ ਤਾਂ ਫਾਤਮਾ ਕਰਕੇ ਜਾ ਰਹੇ ਨੇ। ਮੈਂ ਇਹਨਾਂ ਦੇ ਪਿੱਛੇ ਪਿੱਛੇ ਜਾ ਰਹੀ ਹਾਂ ਮੇਰੇ ਨਾਲ ਮੂੰਹ ਕਰੀ ਤਬਸਮ ਇਹ ਦੇਖੋ ਜੀ ਚਲੋ ਚਲੋ। ਅੱਛਾ ਜੀ ਖਾਣਾ ਸਾਡਾ ਮਾਸ਼ਾਅੱਲਾ ਆ ਗਿਆ ਅਤੇ ਖਾਣਾ ਸਾਰੇ ਬੱਚਿਆਂ ਨੂੰ ਪਾ ਕੇ ਦਿੰਦੇ ਹਾਂ ਤਾਂ ਕਿ ਸਾਰੇ ਬੱਚੇ ਸਕੂਲ ਨਾਲ ਬੈਠ ਕੇ ਖਾਂਦੇ ਨੇ। ਆ ਜਾਓ ਵੀ ਬੱਚੋ ਆ ਜਾਓ ਬੱਚੋ ਆ ਜਾਓ ਬਾਲੋ ਰੋਟੀਆਂ ਵਾਲੀ ਮਾਸੀ ਆ ਗਈ ਜੇ ਤੁਹਾਡੀ ਮਾਸੀ ਰੋਟੀ ਬਣਾ ਕੇ ਆ ਗਈ। ਖਾਣਾ ਤੇ ਇਨਾ ਟੇਸਟੀ ਆ ਰਿਹਾ ਕਿ ਦੂਰੋਂ ਬੈਠੇ ਖੁਸ਼ਬੂ ਆ ਰਹੀ ਜੀ ਕਿ ਖਾਣਾ ਬਹੁਤ ਅੱਛਾ ਹੈ ਤਾਂ ਕਿ ਹੱਥ ਲੱਗੇ ਕੋਈ ਮਜ਼ਾਕ ਨਹੀਂ। ਐਸੇ ਮੈਂ ਪਹਿਲੇ ਆਪਣੇ ਮੈਂ ਆਪਣੇ ਨੂੰ ਦੱਸ ਸਕਿਆ ਕਿ ਬੇਗਮ ਦਾ ਖਾਦਾ ਖਾਣਾ ਦਾ ਟੇਸਟ ਬਹੁਤ ਪਿਆਰਾ ਜੀ ਔਰ ਬੜੇ ਸ਼ੌਂਕ ਨਾਲ ਔਰ ਰੱਜ ਕੇ ਖਾਈਦਾ। ਹਾਂਜੀ ਬੜੀ ਬਾਤ ਹੈ ਤੇ ਜੋ ਗਨੈਨ ਸਾਹਿਬ ਵੀ ਮੇਰੇ ਕੋਲ ਆਏ ਤਬਸਮ ਸਾਹਿਬ ਸਾਰੇ ਆਏ ਬੈਠੇ
ਜੇ ਮੈਂ ਸਾਰੇ ਖਾਣਾ ਨਹੀਂ ਲਈ ਤੇ ਮੈਂ ਬੇਗਮ ਸਾਹਿਬ ਕਿ ਮੈਂ ਇਹ ਜੇ ਜਾਵਾਂ ਕਿੱਥੇ ਬੈ ਖਾਣਾ ਖਾਵਾਂਗੇ ਕਹਿੰਦੇ ਜੀ ਠੀਕ ਹੈ ਤਾਂ ਜਾਵਾਂ ਇਨਸ਼ਾ ਅੱਲਾਹ ਇਹ ਪਤਾ ਨਹੀਂ ਕੀ ਦੇਖਦੀ ਮੈਂ ਕੁਝ ਰੋਟੀਆਂ ਪੱਕੀਆਂ ਨਹੀਂ ਦਾਦੀਆਂ ਕੁਝ ਪੱਕੀਆਂ ਵਾ ਕੋਈ ਗੱਲ ਨਹੀਂ ਕੋਈ ਮਸਾ ਨਹੀਂ ਦਾਦੀ ਹੋਣ ਜੇ ਜੇ ਵੀ ਹੋਣ ਕੋਈ ਮਸਾ ਹਾਂ ਨਹੀਂ ਸੋਹਣੀ ਰੋਟੀ ਪਕਾਉਣ ਲੱਗੀ ਤਾਂ ਮਾਸ਼ਾ ਅੱਲਾਹ ਨਾ ਬਹੁਤ ਸੋਹਣੀ ਰੋਟੀ ਬਣਾਉਣ ਲੱਗੀ ਤੁਹਾਡਾ ਭਰਾ ਕਹਿੰਦਾ ਸੀ ਰੋਟੀ ਮੈਂ ਖਾਣੀ ਆ ਇਹਦਾ ਦੇ ਹੱਥ ਵਿੱਚ ਤਵੱਸਲ ਮੈਂ ਕਿਹਾ ਠੀਕ ਹੋ ਗਿਆ ਤੇ ਬੁਲਾ ਦੇ ਮੈਂ ਸਹੀ ਪਕਾਉਣ ਲੱਗ ਗਈ ਦਵਾਈ ਲੈ ਲਈ ਆ ਅਲਹਮਦੁਲਿਲਾਹ ਹੁਣ ਸੁਬਾਹ ਚੱਲਾ ਘਰ ਵਾਪਸ ਤੇ ਮੇਰੀ ਪਾਵਾਂ ਵੀ ਆਈ ਹੋਈ ਆ ਪਾਵਾਂ ਆ ਜਾ ਦੌੜਾ ਮੇਰੇ ਨਾਲ ਆਈ ਆ ਕਿਉਂਕਿ ਇਹ ਨੀ ਮੇਰੇ ਸਲਾਮ ਬੁਲਾਓ ਔਰ ਜ਼ੁਲਕੁਰ ਨੈਣ ਨੇ ਖਾਣਾ ਖਾਣ ਦਾ ਟਾਈਮ ਹੋ ਗਿਆ ਬੱਚਿਆਂ ਦੇ ਤੁਰਜ਼ਾਈ ਨੂੰ ਉਤਰੀ ਬੇਗਮ ਜੀ ਬਹੁਤ ਖਾਂ ਜੀ ਮੁੰਗਲੇ ਚਲੋ ਜੀ ਆਪਾਂ ਖਾਣੇ ਆ ਮੈਂ ਤੇ ਮੇਰੇ ਹਸਬੈਂਡ ਅਸੀਂ ਮਿਲ ਕੇ ਰੋਟੀ ਖਾਣੇ ਅੱਜ ਜਿਹੜੇ ਮੇਰੇ ਭੈਣ ਭਰਾ ਰੋਟੀ ਖਾਣੀ ਆ ਖਾਣਾ ਖਾਣਾ ਸਾਡੇ ਇਕੱਠੇ ਆਓ ਮਿਲ ਵੈਲਕਮ ਮਿਲ ਕੇ ਖਾਣੇ ਆ ਔਰ ਬਹੁਤ ਮਜ਼ੇ ਦਾ ਖਾਣਾ ਬਣਿਆ ਵਾ ਰੋਟੀ ਖਾ ਲੋ ਫਿਰ ਜਿੰਨਾ ਟਾ ਕਿਸ ਕੋਲ ਮਾਰਨੇ ਕੇ ਲੈ ਕੇ ਆਇਓ ਅੱਛਾ ਜੀ ਜਲਦ ਚਾਹਾਂਗੇ ਮਿਲਾਂਗੇ ਨੈਕਸਟ ਵੀਡੀਓ ਚ ਅਗਰ ਮੇਰੇ ਭੈਣ ਭਾਈ ਮੇਰਾ ਵਲੋਗ ਅੱਛਾ ਲੱਗੇ ਪਸੰਦ ਆਵੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਅੱਲਾ ਸਮਝਣ ਵਾਲੇ ਜੀ ਅੱਲਾ ਹਾਫਿਜ਼ ਅੱਲਾ ਹਾਫਿਜ਼ ਅੱਲਾ ਹਾਫਿਜ਼ ਅੱਲਾ